ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਸਪੈਸ਼ਲ ਰੈਸਿਪੀ ਸ਼ੇਅਰ ਕਰਨ ਜਾ ਰਹੇ ਹਾਂ, ਜਿਹਨੂੰ ਤੁਸੀਂ ਕਹਿ ਸਕਦੇ ਆ ਕਿ ਦੁੱਧ ਵਾਲਾ ਵੇਸਣ। ਇਹ ਆਮ ਕਰਕੇ ਇਹ ਰੈਸਿਪੀ ਵੈਸੇ ਸਰਦੀਆਂ 'ਚ ਬਣਾਈ ਜਾਂਦੀ ਆ, ਕਿਉਂਕਿ ਇਹ ਜਿੱਦਾਂ ਕਿ ਸਰਦੀਆਂ 'ਚ ਜ਼ਿਆਦਾਤਰ ਸਰਦੀ ਜ਼ੁਕਾਮ, ਗਲਾ ਹੋ ਜਾਂਦਾ, ਰੇਸ਼ਾ ਹੋ ਜਾਂਦੀ ਆ, ਫਿਰ ਉਹ ਦਵਾਈਆਂ ਦੇ ਨਾਲ ਵੀ ਗਲਾ ਸਾਡਾ ਖੁਸ਼ਕ ਹੋ ਜਾਂਦਾ। ਤਾਂ ਉਸ ਟਾਈਮ ਅਸੀਂ ਘਰੇਲੂ ਨੁਸਖੇ ਵਰਤਦੇ ਹਾਂ। ਉਹਨਾਂ ਵਿੱਚੋਂ ਇਹ ਇੱਕ ਵੇਸਣ ਵਾਲਾ ਦੁੱਧ ਜੋ ਅਸੀਂ ਬਣਾਉਣ ਲੱਗੇ ਹਾਂ, ਉਹ ਇੱਕ ਬਹੁਤ ਵਧੀਆ ਰੈਸਿਪੀ ਹੈ, ਘਰੇਲੂ ਨੁਸਖਾ ਆ, ਜਿਹਦੇ ਨਾਲ ਇਹਨਾਂ ਸਾਨੂੰ ਗਲੇ ਨੂੰ ਬਹੁਤ ਆਰਾਮ ਆਉਂਦਾ ਆ, ਅਤੇ ਜੋ ਵੀ ਸਰਦੀ ਜ਼ੁਕਾਮ ਉਹਦੇ ਲਈ ਵੀ ਬਹੁਤ ਵਧੀਆ ਘਰੇਲੂ ਨੁਸਖਾ ਹੈ। ਇਹਦੇ ਵਾਸਤੇ ਸਾਨੂੰ ਜੋ ਸਮਾਨ ਚਾਹੀਦਾ ਆ, ਅਸੀਂ ਇਹਦੇ ਲਈ 1 ਕੱਪ ਪਾਣੀ, 1 ਕੱਪ ਦੁੱਧ, ਖੰਡ, ਵੇਸਣ ਅਤੇ ਦੇਸੀ ਘੀ, ਇਹ 5 ਚੀਜ਼ਾਂ ਲਈਆਂ ਆ। ਅਤੇ ਇਹਨੂੰ ਹੁਣ ਬਣਾਉਣਾ ਕਿਸ ਤਰ੍ਹਾਂ ਉਹ ਅਸੀਂ ਸ਼ੇਅਰ ਕਰਦੇ ਤੁਹਾਡੇ ਨਾਲ। ਅਤੇ ਇਹਨੂੰ ਅਸੀਂ ਕਦੋਂ ਪੀਣਾ ਆ ਜਾਂ ਕਦੋਂ ਖਾਣਾ ਆ, ਇਹ ਅਸੀਂ ਰਾਤ ਦੇ ਟਾਈਮ, ਇਹ ਨਹੀਂ ਕਿ ਇਹਨੂੰ ਪੀਣ ਤੋਂ ਬਾਅਦ ਉਸੇ ਟਾਈਮ ਹੀ ਅਸੀਂ ਖੁੱਲ੍ਹੀ ਹਵਾ 'ਚ ਘੁੰਮਣਾ, ਨਹੀਂ, ਇਹਨੂੰ ਕੰਬਲ ਦੇ ਵਿੱਚ ਬੈਠ ਕੇ ਫਿਰ ਇਹਨੂੰ ਖਾਣਾ ਆ, ਤਾਂ ਕਿ ਇਹਦੇ ਨਾਲ ਥੋੜ੍ਹੀ ਗਰਮੈਸ਼ ਰਵੇ ਸਾਨੂੰ। ਹਾਂਜੀ, ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਦੇਸੀ ਘੀ ਪਾਵਾਂਗੇ। ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਵੇਸਣ ਪਾਵਾਂਗੇ। ਜ਼ਿਆਦਾ ਸੁੱਕਾ ਵੀ ਨਹੀਂ ਹੋਣਾ ਚਾਹੀਦਾ। ਉਸ ਹਿਸਾਬ ਨਾਲ ਤੁਸੀਂ ਆਪਣੀ ਕੁਆਂਟਿਟੀ ਰੱਖਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਮਿਕਸ ਹੋ ਗਿਆ ਸਾਡਾ ਘੀ ਦੇ ਵਿੱਚ ਵੇਸਣ। ਇਹਨੂੰ ਹੁਣ ਤੁਸੀਂ ਚੰਗੀ ਤਰ੍ਹਾਂ ਹਿਲਾਉਣਾ ਆ, ਤਾਂ ਕਿ ਥੱਲੇ ਨਾ ਲੱਗ ਜਾਵੇ, ਨਾ ਹੀ ਕੋਈ ਲੰਪਸ ਵੀ ਨਹੀਂ ਰਹਿਣੇ ਚਾਹੀਦੇ। ਲਗਾਤਾਰ ਹਿਲਾਉਂਦੇ ਰਹਿਣਾ, ਮਤਲਬ ਕਿ ਇੱਕ ਤਰ੍ਹਾਂ ਅਸੀਂ ਵੇਸਣ ਨੂੰ ਭੁੰਨਣਾ ਹੁੰਦਾ ਆ। ਵੇਸਣ ਦਾ ਥੋੜ੍ਹਾ ਕਲਰ ਚੇਂਜ ਹੋ ਜਾਵੇ ਉਦੋਂ ਤੱਕ ਇਹਨੂੰ ਅਸੀਂ ਹਿਲਾਉਂਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਵੇਸਣ ਢਿੱਲਾ ਪੈਣਾ ਸ਼ੁਰੂ ਹੋ ਗਿਆ, ਬਬਲਸ ਆ ਰਹੇ ਇਹਦੇ ਵਿੱਚ। ਬਸ ਥੋੜ੍ਹੀ ਦੇਰ ਹੋਰ ਇਹਨੂੰ ਕਰਾਂਗੇ ਇਸ ਤਰ੍ਹਾਂ। ਵੇਸਣ ਦਾ ਕਲਰ ਚੇਂਜ ਹੋ ਗਿਆ, ਤੇ ਹੁਣ ਨੈਕਸਟ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਤੇ ਫਲੇਮ ਨੂੰ ਬਿਲਕੁਲ ਲੋ ਹੀ ਰੱਖਣਾ ਹੈ। ਅਸੀਂ ਹਲੇ 1/2 ਕੱਪ ਪਾਣੀ ਯੂਜ਼ ਕੀਤਾ ਆ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਕੋਈ ਲੰਪਸ ਨਹੀਂ ਰਹਿਣੇ ਚਾਹੀਦੇ। ਬਾਕੀ ਦਾ ਪਾਣੀ ਵੀ ਪਾ ਦਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਹੈ, ਤੇ ਨਾਲ ਹੀ ਮਿਕਸ ਕਰ ਦੇਣਾ ਇਸੇ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਹੁਣ ਨੈਕਸਟ ਅਸੀਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ। ਤੇ ਉਹਨੂੰ ਵੀ ਪ੍ਰੋਪਰਲੀ ਮਿਕਸ ਕਰਨਾ ਹੈ। ਨਾਲ ਇਹਦੇ ਵਿੱਚ ਅਸੀਂ ਚੀਨੀ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਅਸੀਂ ਬੋਇਲ ਹੋਣ ਤੱਕ ਇਹਦੀ ਵੇਟ ਕਰਾਂਗੇ, ਤੇ ਪ੍ਰੋਪਰਲੀ ਮਿਕਸ ਹੋ ਜਾਵੇ। ਫਲੇਮ ਨੂੰ ਥੋੜਾ ਮੀਡੀਅਮ ਕਰ ਲੈਣਾ ਹੁਣ, ਤੇ ਇਹਦੇ ਬੋਇਲ ਹੋਣ ਤੱਕ ਇਹਦੀ ਵੇਟ ਕਰਨੀ ਹੈ। ਇਹਨੇ ਥੋੜਾ ਥਿੱਕ ਹੋ ਜਾਣਾ, ਹੁਣ ਥੋੜਾ ਥੋੜਾ ਗਾੜਾ ਹੋਣਾ ਸ਼ੁਰੂ ਹੋ ਜਾਣਾ। ਬੋਇਲ ਆਉਣਾ ਥੋੜਾ ਥੋੜਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਇਹਨੂੰ ਕੰਟੀਨਿਊਸਲੀ ਅਸੀਂ ਹਿਲਾਉਂਦੇ ਰਹਿਣਾ ਆ, ਤਾਂ ਕਿ ਥੱਲੇ ਨਾ ਲੱਗੇ, ਤੇ ਸਾਰਾ ਕੁਝ ਜੋ ਵੀ ਵੇਸਣ ਵਗੈਰਾ ਆ, ਤੇ ਜੋ ਅਸੀਂ ਚੀਨੀ ਵੀ ਮਿਲਾਈ ਆ, ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਇਹਦੀ ਕੰਸਿਸਟੈਂਸੀ ਵੀ ਥੋੜੀ ਥਿਕ ਹੋਣੀ ਸ਼ੁਰੂ ਹੋ ਗਈ ਹੈ। ਬਸ ਬੋਇਲ ਆ ਗਿਆ, ਹੁਣ ਅਸੀਂ ਫਲੇਮ ਨੂੰ ਆਫ ਕਰ ਦੇਵਾਂਗੇ। ਲਓ ਜੀ, ਇਹ ਸਾਡਾ
बेसन वाला दुध रेडी हो गया है तो इनू हुण असी गरम गरम ही लवांगे। कंबल विच बैठ के इनू लेना है। तो ये बिल्कुल घरेलू नुस्खा, तुसीं जरूर ट्राई करना। सो अजकल के मौसम सर्दी जुकाम रेशा तो बचने लई ये वाली रेसिपी तुसीं ट्राई करना तो कमेंट करके सानू दसना, शेयर करना तो चैनल को सबसक्राइब जरूर करना। थैंक यू।